हाँ जी सत श्रीकाल जी सारिਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਵਿਸ਼ਵਕਰਮਾ ਮੋਟਰ ਗਰਾਜ ਤੇ। ਅੱਜ ਸਾਡੇ ਕੋਲੇ ਆਈ ਹੈ ਸਵਿਫਟ ਡਿਜ਼ਾਇਰ ਕੇ ਸੀਰੀਜ਼ ਇੰਜਨ VVT। ਇਹਨੂੰ ਪ੍ਰੋਬਲਮ ਆ ਜੀ ਇਹ ਚੱਲੀ ਹੈ CNG ਤੇ। ਜਿਹੜੀਆਂ ਗੱਡੀਆਂ CNG ਤੇ ਚੱਲਦੀਆਂ ਜੀ ਉਹਦੇ ਹੈੱਡ ਦੇ ਵਾਲਾਂ ਨੂੰ ਕਾਫੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਉਹਦੇ ਹੈੱਡ ਦੇ ਜਿਹੜੇ ਸਲੈਂਸਰ ਵਾਲੇ ਐਗਜ਼ਾਸਟ ਵਾਲੇ ਵਾਲ ਹੁੰਦੇ ਆ ਉਹ ਛੇਤੀ ਖਰਾਬ ਹੋ ਜਾਂਦੇ ਆ। ਇਹ ਗੱਡੀ ਚੱਲਦੀ ਹੈ ਜੀ ਟੈਕਸੀ ਤੇ ਅਸੀਂ ਇਹਦਾ ਕਰ ਲੱਗੇ ਸੀ ਇੰਜਨ ਦਾ ਕੰਮ ਤੇ ਤੁਹਾਨੂੰ ਦਿਖਾਉਣੇ ਆ ਅਸੀਂ ਵੀ ਆਹ ਜਿਹੜੇ ਅਸੀਂ ਦੋ ਪਲੱਗ ਲਾ ਕੇ ਚੈੱਕ ਕੀਤੇ ਆ ਵੀ ਆਹ ਜਿਹੜੇ ਦੋ ਸਿਲੰਡਰ ਇਹ ਕਰਦੇ ਮਿਸਿੰਗ ਮਤਲਬ ਇਹ ਪ੍ਰੋਪਰ ਕੰਮ ਨਹੀਂ ਕਰਦੇ ਜੀ। ਇਹ ਚੱਲਦੀ ਦੋ ਸਿਲੰਡਰ ਤੇ ਪਿਕਅਪ ਇਹਦੀ ਬਹੁਤ ਜ਼ਿਆਦਾ ਘੱਟ ਸੀਗੀ ਤੇ ਇਹ ਗੱਡੀ ਮੋਸ਼ਨ ਨਹੀਂ ਫੜਦੀ ਸੀ ਤੇ ਮਰੀ ਜਾਂਦੀ ਸੀ ਤੇ ਗਾਹਕ ਵਿਚਾਰੇ ਨੇ ਬਹੁਤ ਪੈਸੇ ਲਾ ਲਏ ਬਹੁਤ ਮਤਲਬ ਉਦੋਂ ਜ਼ਿਆਦਾ ਇਹਨੇ ਉੱਤੇ ਨਜਾਇਜ਼ ਖਰਚਾ ਕਰਤਾ ਤੇ ਇਹਦਾ ਮਸਲਾ ਹੱਲ ਨਹੀਂ ਹੋਇਆ। ਆਹ ਤੁਸੀਂ ਦੇਖ ਸਕਦੇ ਹੋ ਇਹਦੀਆਂ ਤਾਰਾਂ ਤੂਰਾਂ ਜਿਹੜੀਆਂ ਇਹ ਹੁਣ ਕਿਵੇਂ ਆ ਤੇ ਜਦੋਂ ਅਸੀਂ ਖੋਲ ਕੇ ਇਹਦੀ ਫਿਟਿੰਗ ਕਰਾਂਗੇ ਤੇ ਫਿਰ ਤੁਸੀਂ ਇਹਦੀ ਵਾਇਰਿੰਗ ਦੇਖੋ ਵੀ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕੰਪਨੀ ਦੀ ਫਿਟਿੰਗ ਆ ਜਾਂ ਬਾਅਦ ਚੋਂ ਸੈੱਟ ਕੀਤਾ ਜਗਾੜਾ ਇਹ। ਆਹ ਦੇਖੋ ਤੁਸੀਂ ਪੱਤੀਆਂ ਪੁੱਤੀਆਂ ਲਾ ਕੇ ਤੇ ਬਾਅਦ ਚ ਸੈੱਟ ਜਗਾੜ ਕੀਤਾ ਹੋਇਆ ਤੇ ਅਸੀਂ ਇਹਨੂੰ ਪ੍ਰੋਪਰ ਤੇ ਸਹੀ ਤਰੀਕੇ ਨਾਲ ਕਰਾਂਗੇ ਜੀ ਫਿਟਿੰਗ ਤੇ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਆਪਦੇ ਹਿਸਾਬ ਨਾਲ ਕਿਵੇਂ ਇਹਦੀ ਕਰਦੇ ਆ ਫਿਟਿੰਗ ਤੇ ਕਿਵੇਂ ਇਹਨੂੰ ਕਰਦੇ ਆ ਸਹੀ। ਆ ਜਾਓ ਜੀ। ਜਗਾੜ ਹੀ ਜਗਾੜ ਤੇ ਇਹਨੂੰ ਕਰਾਂਗੇ ਬਿਲਕੁਲ ਜੈਨੂਅਨ ਤੌਰ ਤੇ ਜੈਨੂਅਨ ਫਿਟਿੰਗ ਦੇ ਮੈਨੀਫੋਲਡ। ਲਓ ਜੀ ਹੈੱਡ ਬੰਦੇ ਸਾਡੇ ਚੋਬਰ ਲੱਗੇ ਆ ਖੋਲਣ। ਹੈੱਡ ਚੱਕਾਂਗੇ ਅੱਧਾ ਇੰਜਨ ਦਿੱਤਾ ਸੀ ਖੋਲ ਦੇਖ ਸਕਦੇ ਹੋ ਤੁਸੀਂ। ਮੈਨੀਫੋਲਡ ਖੋਲ ਇਨਟੈਕ ਮੈਨੀਫੋਲਡ ਖੋਲ ਦਿਓ ਪਿੱਛੇ ਦਾ 12 ਨੰਬਰ ਦੇ ਨਾਲ ਸਾਰਾ ਸੌਖਾ ਉੱਤੇ ਲਾਵਾਂਗੇ ਮੈਨੀਫੋਲਡ ਆਪਾਂ ਸ਼ੌਂਕ ਨਾਲ ਫਿਟਿੰਗ ਕਰਕੇ। ਕਿੰਨਾ ਮੋਰ ਇਧਰ ਕੋਲ ਕਿਵੇਂ ਗੋਟੀ ਕਿੰਨਾ 12 ਨਵੀਂ ਗੋਟੀ ਮੇਰਾ ਚੂ ਚੱਕੋ ਹੈਡ। ਲਓ ਜੀ ਮੈਨੀਫੋਲਡ ਅਸੀਂ ਖੋਲ ਲਿਆ। ਖੋਲ ਕੇ ਜਿਹੜੀਆਂ ਪਾਈਪਾਂ ਵਾਲੇ ਨਾਟ ਆ ਕੱਢ ਖੋਲ ਦਿੱਤੇ ਨੇ। ਲਓ ਜੀ ਹੈਡ ਚੱਕ ਤਾਂ ਨਵਾਂ ਹੀ ਕੰਮ ਹੋਇਆ ਚੋਬਰ ਦਾ। ਝਰੀਟਾਂ ਹੀ ਮਾਰੀਆਂ ਹੋਈਆਂ। ਕਿਸੇ ਚੋਬਰ ਨੇ ਚੰਗੀ ਕਾਰਾ ਕੀਤੀ ਦੋਵੇਂ ਖੋਲ ਲਓ ਤੇ ਉਹ ਖੋਲੋ। ਲੈਂਥ ਪਲੱਗਾਂ ਦੀ ਤੁਹਾਨੂੰ ਵਿਖਾਵਾਂਗੇ ਮੂਰਲੇ ਪਾਸੇ ਲੈਂਥ ਜਿਹੜਾ ਉਹਦਾ ਸਪਾਰਕਿੰਗ ਪਲੱਗ ਹੈ ਉਹ ਜੇ ਪਛਾਣ ਰਹਿਣਗੇ ਤਾਂ ਮਿਸਿੰਗ ਇੰਜਨ ਤਾਂ ਵੀ ਕਰੂਗਾ ਫਿਰ ਉਹ ਰੇਸ ਤੇ ਕੰਮ ਕਰੂਗਾ। ਚੂੜੀਆਂ ਹੀ ਸਲਿੱਪ ਕੀਤੀਆਂ ਪਈਆਂ ਗਾਂ ਚੂੜੀ ਨਹੀਂ ਜਾਂਦੀ ਪਿਛਾਂ ਟਾਈਟ ਹੋ ਜਾਂਦੀ ਹੈ ਹੈੱਡ ਦੀ। ਲੈਂਥ ਸੇਮ ਆ ਪਰ ਆ ਦੇਖ ਸਕਦੇ ਹੋ ਤੁਸੀਂ ਵੀ ਜਿਹੜੀਆਂ ਦੀਆਂ ਚੂੜੀਆਂ ਖਿੱਚ ਕੇ ਚੂੜੀਆਂ ਹੀ ਮਤਲਬ ਉੱਥੇ ਪਲੱਗ ਉੱਥੇ ਖੜ ਜਾਂਦਾ ਟਾਈਟ ਉੱਥੇ ਹੋ ਜਾਂਦਾ ਉਹਦੀ ਚੂੜੀ ਵੀ ਖਿੱਚਦੀ ਆ। ਇੰਨੇ ਵਾਰੀ ਖੁੱਲ੍ਹ ਕੇ ਪਲੱਗ ਜੀ ਇਹਦੇ ਜਿਹੜਾ ਕੋਈ ਮਿਸਿੰਗ ਇਹਦੀ ਹਟਾਉਂਦਾ ਨਾ ਪਲੱਗ ਖੋਲ੍ਹ ਕੇ ਹਟਾਉਂਦਾ ਨਾ ਉਹ ਖੋਲ੍ਹੀ ਗਏ ਪਲੱਗ ਫਿਰ ਉਹਦੇ ਨਾਲ ਜਿਹੜੀਆਂ ਚੂੜੀਆਂ ਸਲਿੱਪ ਹੋਊਗਾ ਤੇ ਉਹ ਗਾਂਹ ਪਲੱਗ ਜਾਂਦਾ ਨਹੀਂ। ਖੋਲੋ ਬਾਹਰ। ਪਲੱਗਾਂ ਦੀ ਲੈਂਥ ਸਹੀ ਹੈ ਜੀ। ਜਿਹੜੀ ਹੈੱਡ ਦੀਆਂ ਚੂੜੀਆਂ ਉਹ ਖਰਾਬ ਕੀਤੀਆਂ ਪਈਆਂ। ਪਲੱਗਾਂ ਦੀ ਲੈਂਥ ਸਹੀ ਹੈ। ਜਿਹੜੀਆਂ ਹੈੱਡ ਦੀਆਂ ਚੂੜੀਆਂ ਉਹ ਖਰਾਬ ਕੀਤੀਆਂ ਪਈਆਂ। ਵੇਖ ਸਕਦੇ ਹੋ ਤੁਸੀਂ ਵਿੱਚੋਂ ਖਿੱਚੀਆਂ ਪਈਆਂ। ਇਹ ਗਾਂਹ ਜਾ ਕੇ ਗਾਂਹ ਨਹੀਂ ਨਿਕਲਦਾ ਪਹਿਲਾਂ ਹੀ ਟਾਈਟ ਹੋ ਜਾਂਦਾ। ਚਲੋ ਠੀਕ ਹੈ ਜੀ ਅਗਲਾ ਪ੍ਰੋਸੈਸ ਕਰਦੇ ਹਾਂ ਅਸੀਂ ਸ਼ੁਰੂ। ਲਓ ਜੀ ਹੈੱਡ ਅਸੀਂ ਕਰ ਲਿਆਂਦਾ ਤਿਆਰ ਇਹਦਾ ਤੇ ਪਲੱਗ ਅਸੀਂ ਪਾਵਾਂਗੇ ਜੀ ਨਵੇਂ। ਤੁਸੀਂ ਦੇਖ ਰਹੇ ਹੋ ਜਿਹੜੇ ਆਹ ਪਲੱਗ ਸੀ ਜਿਹੜੇ ਇਹਦੇ ਨਿਕਲਦੇ ਨਹੀਂ ਸੀ ਹੈੱਡ ਨੂੰ ਅਸੀਂ ਉਸੇ ਨੂੰ ਤਿਆਰ ਕਰ ਲਿਆ ਜੀ। ਉਸੇ ਹੈੱਡ ਨੂੰ ਤਿਆਰ ਕਰਕੇ ਆ ਜਿਹੜਾ ਅਸੀਂ ਮੂਸ ਹੈ ਜਿਹੜਾ ਇਹਦਾ ਖਰਾਬ ਹੋਇਆ ਸੀਗਾ ਮੂਸ ਨਾਲ ਕਰ ਲਿਆ ਡਾਕਟਰ ਸੈੱਟ ਵੇਚ ਦੀ ਕਸਲੇ ਕਰ ਲਿਆ ਜੀ। ਹੁਣ ਅਸੀਂ ਪਲੱਗ ਕੱਸ ਕੇ ਤੁਹਾਨੂੰ ਦਿਖਾਵਾਂਗੇ ਵੀ ਇਹ ਬਾਹਰ ਆਉਂਦੇ ਆ ਜਾਂ ਨਹੀਂ। ਚਾਰੇ ਪਲੱਗ ਪਾਉਣ ਲੱਗੇ ਜੀ ਨਵੇਂ ਓਰੀਜਨਲ ਪਲੱਗ ਪਾਉਣ ਲੱਗੇ ਜਮਾਂ। ਹੈੱਡ ਦਾ ਕੰਮ ਅਸੀਂ ਚੰਗੀ ਤਰ੍ਹਾਂ ਕਰਾ ਲਿਆ ਜੀ ਓਕੇ। ਵਾਲਾਂ ਦਾ ਕੰਮ ਹੋ ਗਿਆ ਨਵਾਂ। ਸੀਟਾਂ ਲਾ ਗਈਆਂ ਨਵੀਆਂ ਤੇ ਜਿਹੜੇ ਪਲੱਗ ਆ ਤੁਹਾਨੂੰ ਹੁਣ ਦਿਖਾਉਣੇ ਆ ਵੀ ਕਿਵੇਂ ਜਾਂਦੇ ਆ।
ਪਹਿਲਾਂ ਪੋਜੀਸ਼ਨ ਕਿਵੇਂ ਸੀ ਤੇ ਹੁਣ ਦੀ ਪੋਜੀਸ਼ਨ ਤੁਹਾਨੂੰ ਦਿਖਾਉਣੀ ਆ। ਜੇ ਮੂਸ ਨਾ ਮਿਲੇ ਜੀ ਅਸੀਂ ਨਟ ਦਾ ਹੀ ਮੂਸ ਬਣਾ ਲੈਂਦੇ ਆ, ਜਗਾੜ ਲਾ ਕੇ ਗ੍ਰਾਈਂਡਰ ਨਾਲ ਪਾ ਕੇ ਕੱਟ ਤੇ ਜੋ ਚੂੜੀ ਕਰਦਾ ਜਾਂਦਾ ਸਾਫ਼। ਹਾਂਜੀ ਤੁਸੀਂ ਦੇਖ ਸਕਦੇ ਹੋ ਵੀ ਪਲੱਗ ਜਿਹੜੇ ਚਾਰੇ ਆ ਬਾਹਰ ਆ ਗਏ ਆ ਤੇ ਅਸੀਂ ਜਿਹੜਾ ਆਪਦਾ ਦੇਸੀ ਤਰੀਕੇ ਨਾਲ ਮੂਸ ਨੂੰ ਬਣਾ ਕੇ ਤੇ ਚੂੜੀ ਕਰਤੀ ਹੈ ਸੈੱਟ ਤੇ ਪਲੱਗਾਂ ਦੀ ਜਿਹੜੀ ਸੈਟਿੰਗ ਹੋ ਗਈ ਹੈ ਸਹੀ। ਹੁਣ ਅਸੀਂ ਹੈੱਡ ਨੂੰ ਕਰਾਂਗੇ ਵਾਸ਼, ਧੋਵਾਂਗੇ ਚੰਗੀ ਤਰ੍ਹਾਂ, ਕਰਾਂਗੇ ਕਲੀਨ ਤੇ ਕਰਾਂਗੇ ਐਵਰੀ ਫੇਸ ਇੱਕ ਵਾਰੀ ਕਰਕੇ ਇਹਨੂੰ ਫਿਰ ਅਸੀਂ ਕਰਾਂਗੇ ਜੀ ਚੰਗੀ ਤਰ੍ਹਾਂ ਕਲੀਨ ਕਰਕੇ ਫਿੱਟ। ਤੇ ਆਜੋ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਹਾਂ ਫਿਟਿੰਗ। ਲਓ ਜੀ ਫੋਰਮੈਨ ਸਾਡਾ ਰੱਖੀ ਬੈਠਾ ਰੇਸ ਤੇ ਪੈਰ ਤੇ ਸਮਾਨ ਧੋਈ ਜਾਂਦਾ ਚੰਗੀ ਤਰ੍ਹਾਂ ਧੋਈ ਜਾਂਦਾ ਸਮਾਨ। ਡੀਜ਼ਲ ਨਾਲ ਵਾਸ਼ ਕਰਕੇ ਕਲੀਨਰ ਮਾਰ ਕੇ ਤੇ ਚੰਗੀ ਤਰ੍ਹਾਂ ਮੋਟਰ ਦੇ ਪ੍ਰੈਸ਼ਰ ਨਾਲ ਇਹਨਾਂ ਦੇ ਵਿੱਚੋਂ ਕੱਢਾਂਗੇ ਕਚਰੇ ਤੇ ਫੇਰ ਕਰਾਂਗੇ ਸਾਰੀ ਫਿਟਿੰਗ। ਹਾਂਜੀ ਅਸੀਂ ਜਿਹੜੇ ਰਿੰਗ ਆ ਉਹ ਪਾਉਣ ਲੱਗੇ ਆ MGP ਦੇ। ਪਿਸਟਮ ਅਸੀਂ ਬਾਹਰ ਕੱਢ ਲਿਆ ਜੀ। ਪਿਸਟਮ ਤਕਰੀਬਨ ਇਹਦੇ ਸਹੀ ਪਏ ਸੀ। ਪਿਸਟਮਾਂ ਦਾ ਜਿਹੜਾ ਸਾਈਜ਼ ਆ ਸੀ ਉਹ ਮਿਲ ਲਿਆ, ਉਹ ਬਿਲਕੁਲ ਓਕੇ ਆ ਜੀ। ਪਿਸਟਮਾਂ ਦਾ ਸਾਈਜ਼ ਸਹੀ ਆ ਤੇ ਹੁਣ ਤੁਹਾਨੂੰ ਰਿੰਗਾਂ ਦਾ ਦਿਖਾਉਣੇ ਆ ਵੀ ਕਿੰਨਾ ਕੁ ਫਰਕ ਹੈ ਗੈਪ ਦਾ ਜੀ। ਆ ਜਾਓ ਤੇ ਨਵੇਂ ਰਿੰਗ ਅਸੀਂ ਪਾਉਣ ਲੱਗੇ ਆ। ਜਿਹੜਾ 올ਡ ਰਿੰਗ ਆ ਜੀ ਅਸੀਂ ਪਾਤਾ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਆ ਜਿਹੜਾ ਅਸੀਂ ਨਿਊ ਰਿੰਗ ਆ ਜੀ ਇਹ ਪਾਤਾ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਜੀ ਜਿਹੜੇ ਨਵੇਂ ਰਿੰਗ ਦਾ ਗੈਪ ਕਿੰਨਾ ਰਹਿੰਦਾ ਤੇ ਜਿਹੜਾ ਪੁਰਾਣੇ ਰਿੰਗ ਦਾ ਗੈਪ ਆ ਜਿਹੜਾ ਜੀ ਉਹ ਤੁਸੀਂ ਦੇਖ ਸਕਦੇ ਹੋ। ਇਹਦੇ ਜੀ ਚੀਚੀ ਦਾ ਨਾਮ ਪੈ ਜਾਊਗਾ ਤੇ ਆਹ ਦੇਖੋ ਤੁਸੀਂ। ਲਓ ਜੀ ਹੁਣ ਇੰਜਨ ਅਸੀਂ ਆਪਦੇ ਹਿਸਾਬ ਨਾਲ ਕਰ ਲੱਗੇ ਆ ਫਿੱਟ ਤੇ ਤੁਹਾਨੂੰ ਦਿਖਾਉਣੇ ਆ ਪੂਰੀ ਫਿਟਿੰਗ। ਆ ਪਿਸਟਮ ਅਸੀਂ ਕੱਢ ਲਿਆ ਤੇ ਰਿੰਗ ਪਾਵਾਂਗੇ ਜੀ MGP ਦੇ ਜੈਨੂਅਨ ਪਾਰਟ ਮਾਰੂਤੀ ਸੁਜ਼ੂਕੀ ਦਾ ਜੀ। ਲਓ ਜੀ ਚੋਬਰ ਫੜੋ। ਹਲੋ ਕੀ ਹਾਲ ਲਓ ਜੀ ਪਿਸਟਮਾਂ ਤੇ ਪਾਲਿਆ ਮਗਲੈਲ ਤੇ ਹੈਡ ਗੈਸਕਟ ਰੱਖਤਾ ਜਮਾ ਜੈਨੂਅਨ MGP ਦਾ। ਆ ਤੁਸੀਂ ਦੇਖ ਸਕਦੇ ਹੋ ਹੈਡ ਗੈਸਕਟ ਰੱਖਿਆ ਜੀ ਅਸੀਂ MGP ਦਾ। ਲਿਆਓ ਚੋਬਰੋ ਹੈਡ ਰੱਖੀ ਅਸੀਂ ਯਾਰ। ਹੈਡ ਨੂੰ ਚੰਗੀ ਤਰ੍ਹਾਂ ਕਰਕੇ ਵਾਸ਼ ਕਰ ਲਿਆ ਜੀ ਕਲੀਨ। ਤੇ ਹੈਡ ਦੀ ਕਰਾਂਗੇ ਫਿਟਿੰਗ। ਉਧਰ ਦੂਜਾ ਪਾਸਾ ਕਰੋ, ਪੁੱਠਾ ਪਾਸਾ ਵਿਖਾਓ। ਲਓ ਵੀ ਹੈਡ ਨੂੰ ਖੜ ਜਾ ਇੱਕ ਮਿੰਟ, ਵਿਖਾਈ ਹਿਲਦਾ ਏ ਬਲਬ। ਲਓ ਜੀ ਤੁਸੀਂ ਦੇਖ ਸਕਦੇ ਹੋ ਅਸੀਂ ਐਵਰੀ ਫੇਸ ਕਰਕੇ ਵਾਲ ਪਾ ਕੇ ਨਵੇਂ ਤੇ ਸੀਟਾਂ ਲਾ ਕੇ ਤੇ ਚਾਰੇ ਜਿਹੜੇ ਪਲੱਗ ਆ ਜੀ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਆ ਗਏ ਨੇ ਬਾਹਰ। ਤੇ ਚਲੋ ਜੀ ਰੱਖਣਾ ਕੇਮ ਨੂੰ ਥੋੜੀ ਜਿਹੀ ਪੈ ਗਈ ਹੈ ਜੰਗਾਲ। ਇਹ ਅਸੀਂ ਖੋਲ ਕੇ ਜੰਗਾਲ ਕਰਦੇ ਹਾਂ ਕਿਉਂਕਿ ਕਲੀਨਰ ਨਾਲ ਹੈਡ ਨੂੰ ਕੀਤਾ ਹੈ ਸਾਫ਼। ਇਹਨੂੰ ਕਹਿੰਦੇ ਆ ਜੀ CRD+ का वादा इंजन की उम्र ज़्यादा। ये है जी साडा फॉर्मन CRD। ਇਹਦਾ ਨਾਂ ਹੀ ਕੰਪਨੀ 'ਚ CRD ਹੈ ਕਿਉਂਕਿ ਇਹ CRD ਦਾ ਕੰਮ ਬਹੁਤ ਤਸੱਲੀ ਬਖਸ਼ ਕਰਦਾ ਤੇ ਇਹਦਾ ਨਾਂ ਹੀ CRD ਪੈ ਗਿਆ। ਲਓ ਜੀ ਕੇਮਾਂ ਪਹਿਲਾਂ ਖੋਲੋ ਇਹਦੀਆਂ।
ਕੇਮਾਂ ਤਾਂ ਕਸੀ ਦੀਆਂ ਜੀ ਕਿਉਂਕਿ ਟੈਵਟਾਂ ਦੀ ਕਰਨੀ ਹੁੰਦੀ ਹੈ ਸੈਟਿੰਗ। ਟੈਵਟਾਂ ਤੇ ਹੀ ਮੇਨ ਇੰਜਨ ਹੁੰਦਾ ਜੀ। ਜਿਹੜੀ ਟੈਵਟਾਂ ਵਾਲਾ ਵਾਲ ਹੁੰਦਾ ਨਾ ਜੀ ਉਹ ਕੱਢਣਾ ਪੈਂਦਾ, ਫੇਰ ਹੀ ਗੱਡੀ ਸਹੀ ਚੱਲਦੀ ਹੈ। ਤੇ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਜੀ ਤੁਹਾਨੂੰ। ਲਓ ਜੀ ਹੈਡ ਦੀ ਫਿਟਿੰਗ ਹੋ ਗਈ ਆ ਓਕੇ। ਮਾੜਾ ਜਿਹਾ ਹਲਕਾ ਜਿਹਾ ਥੋੜੀ ਦੇ 10 ਦਿਨਾਂ ਮਾੜਾ ਜਿਹਾ ਬਾਦੇ ਡਾਵਲਾ ਬਹਿ ਗਿਆ। ਮਾੜੇ ਮਾਰਦੇ ਹੌਲੀ ਥੋੜੀ ਦੇ 10 ਪੁੱਠਾ ਜਿਹਾ ਕਰਕੇ। ਉਹ ਕੰਨੀ ਦੇ ਇਧਰਲੀ ਕੰਨੀ ਤੇ ਇਧਰੋਂ ਲਓ ਜੀ। ਉਹ ਵੇਖਦੇ ਆ ਜੀ ਤੁਸੀਂ ਚੀਥਾਂ ਹੋਈ ਜਾਂਦੀਆਂ ਬੰਦ। ਖੋਲ ਦਿਓ ਚੋਬਰੋ ਕੇ ਫਿਰ ਦੱਸਾਂਗੇ, ਦੇਵਾਂਗੇ ਟੈਵਟਾਂ ਦਾ ਗਿਆਨ ਵੀ ਕਿਵੇਂ ਕਰਦੇ ਆ ਅਸੀਂ। ਟੈਵਟਾਂ ਪਹਿਲਾਂ ਅਸੀਂ ਬਾਹਰ ਹੀ ਸੈੱਟ ਕਰ ਲਈਆਂ ਜੀ ਇਹਦੀਆਂ। ਲਓ ਜੀ ਹੈਡ ਵਾਲੇ ਨਾਲ ਅਸੀਂ ਕਰ ਲੱਗੇ ਪੂਰੀ ਤਰ੍ਹਾਂ ਟੈਟ। ਲਓ ਜੀ ਹੈਡ ਵਾਲੇ ਅਸੀਂ ਨਾੜ ਸਾਰੇ ਇੱਕਦਮ ਪੂਰੀ ਤਰ੍ਹਾਂ ਖਿੱਚ ਕੇ ਕਰਤੇ ਆ ਟਾਈਟ। ਤੇ ਜੇ ਆਪਾਂ ਗੱਲ ਕਰੀਏ ਜੀ ਪਿਸਟਮਾਂ ਦੀ, ਪਿਸਟਮਾਂ ਦਾ ਅਸੀਂ ਸਾਈਜ਼ ਚੈੱਕ ਕਰ ਲਿਆ ਸੀਗਾ ਤੇ ਪਿਸਟਮਾਂ ਦਾ ਜਿਹੜਾ ਸਾਈਜ਼ ਸੀਗਾ ਉਹ ਬਿਲਕੁਲ ਓਕੇ ਸੀ। ਤੇ ਪਾਉਣ ਨੂੰ ਤਾਂ ਅਸੀਂ ਨਵੇਂ ਵੀ ਪਾ ਦਈਏ ਜੀ, ਪਰ ਜਿਹੜਾ ਕਸਟਮਰ ਹੁੰਦਾ ਸਾਨੂੰ ਉਹਦੇ ਬਾਰੇ ਵੀ ਸੋਚਣਾ ਪੈਂਦਾ। ਕਈ ਵਾਰੀ ਕਸਟਮਰ ਦੀ ਇੰਨੀ ਗੁੰਜਾਇਸ਼ ਨਹੀਂ ਹੁੰਦੀ ਵਿਚਾਰਾ। ਇਹ ਸਾਡੇ ਕੋਲੇ ਕਈ ਮਿਸਤਰੀਆਂ ਕੋਲੋਂ ਹੋ ਕੇ ਫਿਰ ਇਹ ਆਇਆ ਜੀ ਸਾਡੇ ਕੋਲੇ, ਠੀਕ ਆ ਜੀ। ਵਿਚਾਰਾ ਪਹਿਲਾਂ ਪੈਸੇ ਲਾ ਕੇ ਤੇ ਕਈ ਵਾਰੀ ਮਤਲਬ ਇਹ ਜੀ ਪੋਜੀਸ਼ਨ ਬਣ ਜਾਂਦੀ ਹੈ ਵੀ ਪੈਸੇ ਕਸਟਮਰ ਪਹਿਲਾਂ ਲਾ ਲੈਂਦਾ ਤੇ ਉਹ ਕੰਮ ਸਹੀ ਨਹੀਂ ਹੁੰਦਾ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਦੇਖੇ ਆ ਤੁਸੀਂ ਵੀ ਪਲੱਗ ਥੋੜੇ ਜਿਹੇ ਉੱਚੇ ਰਹਿੰਦੇ ਸੀ। ਪਲੱਗਾਂ ਵਾਲੇ ਜਿਹੜੇ ਡਾਕਟਰ ਸੀ ਉਹ ਸਲਿੱਪ ਸੀਗੇ ਜੀ, ਤੇ ਉਹ 2 ਸਿਲੰਡਰ ਆ ਜਿਹੜੇ ਨਹੀਂ ਚੱਲਦੇ ਸੀ, ਮਿਸਿੰਗ ਕਰਦੇ ਸੀ ਤੇ ਉੱਤੋਂ ਖੁੱਲ੍ਹ ਜਾਂਦੇ ਸੀ, ਥੱਲੋਂ ਟਾਈਟ ਹੋ ਜਾਂਦੇ ਸੀ ਤੇ ਅਗਲਾ ਵੇਖਿਆ ਤਾਂ ਜਾਂਦਾ ਨਹੀਂ ਸੀਗਾ ਵਿੱਚ ਵੜ ਕੇ ਵੀ ਇਹ ਰਹਿੰਦੇ ਕਿੱਥੇ ਗਾ, ਦਬਾਅ ਕਿੱਥੇ ਕੁ ਪੈਂਦਾ। ਤੇ ਚਲੋ ਜੋ ਕੰਮ ਸੀ ਵਿਚਾਰੇ ਦਾ ਅਸੀਂ ਤਾਈਓ ਪਿਸਟਮ ਉਹਦੇ ਰੱਖਤੇ ਜੀ ਪੁਰਾਣੇ, ਕਿਉਂਕਿ ਪੁਰਾਣਾ ਜਿਹੜਾ ਪਿਸਟਮ ਆ ਜਿਹੜਾ ਉਹਦਾ ਸਾਈਜ਼ ਸੀਗਾ ਨਵੇਂ ਦੇ ਮੁਤਾਬਕ ਹੀ ਸੀਗਾ, ਕਿਉਂਕਿ ਅਸੀਂ ਮਿਲ ਲਿਆ ਸੀ। ਗਲਤ ਕੰਮ ਅਸੀਂ ਕਰਦੇ ਨਹੀਂ ਤੇ ਜਿੱਥੇ ਕਸਟਮਰ ਦਾ ਫਾਇਦਾ ਹੋਣਾ ਹੋਵੇ ਜੀ ਅਸੀਂ ਉਹਦਾ ਫਾਇਦਾ ਕਰਦੇ ਹਾਂ। ਤੇ ਆਜੋ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਆਪਦੇ ਤਰੀਕੇ ਨਾਲ ਕਿਵੇਂ ਕਰਦੇ ਹਾਂ ਕੰਮ ਤੇ ਕਿਵੇਂ ਚਲੋ ਗੱਡੀ ਵਧੀਆ ਚੱਲੂਗੀ ਵਿਚਾਰੇ ਦੀ। ਅੱਛਾ ਹੁੰਦਾ ਉੱਥੇ ਕਰਾਂਗੇ। ਹੁਣ ਜਿਵੇਂ ਰਿੰਗ ਪੈਣੇ ਸੀ ਤਾਂ ਉਹ ਪੈਣੀ ਸੀ, ਜਿਹੜੀ ਚੀਜ਼ ਪਊਗੀ ਉਹ ਤਾਂ ਪਊਗੀ ਜੀ। ਜਿਹੜੀ ਚੀਜ਼ ਚੱਲਦੀ ਅਸੀਂ ਚਲਾਉਣੇ ਆ ਤੇ ਕਸਟਮਰ ਦਾ ਕਰਦੇ ਹਾਂ ਫਾਇਦਾ। ਆ ਜਾਓ ਜੀ ਤੁਹਾਨੂੰ ਹੁਣ ਦਿਖਾਉਣੇ ਆ ਆਪਦੇ ਤਰੀਕੇ ਨਾਲ ਕਿਵੇਂ ਅਸੀਂ ਕਰਦੇ ਹਾਂ ਗੱਡੀ ਦੀ ਸਾਰੀ ਫਿਟਿੰਗ। ਚੋਪਰ ਸਾਡੇ ਲੱਗੇ ਵੇ ਜੰਗੀ ਪੱਧਰ ਤੇ। ਬੈਗੀ ਹੱਥ ਨਾਲ ਬਾਹ ਨਿਸ਼ਾਨੀ ਪੈ ਜੇਗੀ ਸੀ, ਹੱਥ ਨਾਲ ਬਾਹ ਲਓ ਜੀ। ਇੱਥੇ ਪੀਸ ਰੱਖੀ ਦੇ ਆ ਦੇ, ਜਿਵੇਂ ਆਪਾਂ ਮੀਨਾਂ ਦੇ ਪੀਸ ਰੱਖਦੇ ਆ ਉਵੇਂ ਰੱਖੀ ਦੇ ਆ। ਉੱਪਰਲੇ ਪਾਸੇ ਹੈ, ਉੱਪਰਲੇ ਪਾਸੇ ਪਊਗਾ। ਹਾਂ ਕੋਈ ਟਾਰਕ ਰੈਂਚ ਨਹੀਂ ਜੀ, ਇਹ ਟਾਰਕ ਦਾ ਇਹਨਾਂ ਹੱਥਾਂ ਨੂੰ ਪਤਾ। ਸੱਟਾਂ ਖਾਧੀਆਂ ਹੋਈਆਂ ਹੱਥਾਂ ਨੇ, ਸੱਟਾਂ ਖਾਧੀਆਂ ਹੋਈਆਂ ਹੱਥਾਂ ਨੇ, ਟਾਰਕਾਂ ਦਾ ਪਤਾ। ਹਾਂਜੀ ਅਸੀਂ ਮੈਨੀਫੋਲਡ ਤੇ ਕੇਮਾਂ ਦੀ ਫਿਟਿੰਗ ਕਰਦੀ ਆ ਓਕੇ। ਤੇ ਹੁਣ ਤੁਹਾਨੂੰ ਦੱਸਣ ਲੱਗਿਆ ਜੀ ਟੈਮਕ ਬਾਰੇ, ਜੋ ਕਿ ਇਹਦਾ ਟੈਮਕ ਹੁੰਦਾ ਵੀ ਜੇ ਕਈ ਵਾਰੀ ਟੈਮਕ ਚੈਨ ਤੇ ਨਿਸ਼ਾਨੀ ਨਹੀਂ ਆਉਂਦੀ, ਟੈਮਕ ਚੈਨਾਂ ਤੇ ਕੜੀਆਂ ਤੇ ਨਿਸ਼ਾਨੀਆਂ ਨਹੀਂ ਹੁੰਦੀਆਂ ਤਾਂ ਫਿਰ ਤੁਸੀਂ ਆ ਜਿਹੜੇ ਟੱਕ ਆ ਹੈਡ ਦੇ ਕੰਨੀ ਦੇ ਬਰਾਬਰ ਕਰ ਸਕਦੇ ਆ ਜੀ। ਦੋਵੇਂ ਟੱਕ, ਇੱਕ ਇੱਧਰ ਵੀ ਟੱਕ ਦਿੱਤਾ, ਆਹ ਦੇਖ ਸਕਦੇ ਆ ਤੁਸੀਂ, ਆਹ ਵਾਲਾ ਟੱਕ ਤੇ ਇੱਧਰ ਟੱਕ। ਤੇ ਉੱਦਾਂ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ ਜੀ ਕੜੀਆਂ ਤੇ, ਆਹ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਵੀ ਦੇਖ ਸਕਦੇ ਹੋ ਆਹ ਵਾਲੀ। ਤੇ ਥੱਲੇ ਜੋ ਕਿ ਜਿਹੜਾ ਇਹ ਕ੍ਰੈਂਕ ਦੀ ਕਟਰ
ਜਿਹੜੀ ਆਹ ਵਾਲੀ ਕ੍ਰੈਂਕ ਦੀ ਕਟਰ ਹੈ ਇਹਨੂੰ ਆਹ ਬਿੰਦੂ ਦੇ ਹਿਸਾਬ ਨਾਲ ਤੁਸੀਂ ਸਿੱਧੀ ਕਰ ਸਕਦੇ ਹੋ। ਆਹ ਬਿੰਦੂ ਦੇ ਹਿਸਾਬ ਨਾਲ ਇਹਨੂੰ ਸਿੱਧੀ ਕਰ ਸਕਦੇ ਜੀ। ਤੇ ਇਹਦੇ ਥੱਲੇ ਜੋ ਕਿ ਟੱਕ ਆ ਜੀ, ਉਹ ਟੱਕ ਤੇ ਜਿਹੜਾ ਕੜੀ ਤੇ ਚੈਨ ਵਾਲੀ ਕੜੀ ਤੇ ਨਿਸ਼ਾਨ ਹੈ ਉਹ ਟੱਕ ਦੇ ਹਿਸਾਬ ਨਾਲ ਇਸ ਤਰੀਕੇ ਨਾਲ ਜੀ ਅਸੀਂ ਜਿਹੜਾ ਇਹਦਾ ਟਾਈਮਕ ਬੰਨਾਂਗੇ। ਫਿਰ ਤੁਹਾਨੂੰ ਚੈੱਕ ਕਰਾਉਣੇ ਆ ਜੀ ਟੈਪਟਾਂ, ਅਸੀਂ ਟੈਪਟਾਂ ਕਿੰਨੇ ਕਿੰਨੇ ਤੇ ਰੱਖੀਆਂ, ਕਿਸ ਹਿਸਾਬ ਨਾਲ ਰੱਖੀਆਂ, ਉਹ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਕੇਮਾਂ ਦੀਆਂ ਟੋਆਂ ਵੀ ਵੇਖ ਸਕਦੇ ਹੋ ਤੁਸੀਂ ਕਿੱਧਰ ਨੂੰ ਆ ਜੀ। ਤੇ ਆਹ ਟਾਈਮਕ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਇਸ ਤਰੀਕੇ ਨਾਲ ਅਸੀਂ ਕਰਤੀ ਹੈ ਜੀ ਟਾਈਮਕ ਦੀ ਫਿਟਿੰਗ। ਹਾਂਜੀ, ਅਸੀਂ ਤੁਹਾਨੂੰ ਟੈਪਟਾਂ ਬਾਰੇ ਦੱਸਣਾ ਚਾਹੁੰਦੇ ਹਾਂ ਜੀ। ਜਿਹੜੀਆਂ ਦੀਆਂ ਅਸੀਂ ਟੈਪਟਾਂ ਰੱਖਦੇ ਹਾਂ ਇਹਦੀਆਂ ਰੱਖਦੇ ਹਾਂ ਜੀ 10 ਤੋਂ 12। ਅਸੀਂ ਜਿਹੜੀਆਂ ਇਨਟੈਕ 에ਅਰ ਵਾਲੀਆਂ ਹੁੰਦੀਆਂ ਜੀ ਤੇ ਜਿਹੜੀਆਂ ਐਗਜ਼ਾਸਟ ਵਾਲੀਆਂ ਹੁੰਦੀਆਂ, ਜਿਹੜੀਆਂ ਐਗਜ਼ਾਸਟ ਵਾਲੀਆਂ ਅਸੀਂ ਰੱਖਦੇ ਹਾਂ ਜੀ 12 ਤੇ ਜਿਹੜੀਆਂ ਇਨਟੈਕ 에ਅਰ ਵਾਲੀਆਂ ਹੁੰਦੀਆਂ ਜੀ ਉਹ ਅਸੀਂ ਰੱਖਦੇ ਹਾਂ 10। ਉਹ ਅਸੀਂ ਰੱਖਾਂਗੇ ਜੀ 10। ਸਾਡੇ ਕੋਲੇ ਆ ਗੇਜ ਵਾਲੀ ਪੱਤੀ ਹੈ ਜੀ, ਠੀਕ ਹੈ ਜੀ। ਅਸੀਂ ਉਸ ਹਿਸਾਬ ਨਾਲ ਇਹਦੀਆਂ ਜਿਹੜੀਆਂ ਅਸੀਂ ਇਨਟੈਕ ਦੀਆਂ ਇਹ 10 ਤੇ ਰੱਖੀਆਂ ਸਾਰੀਆਂ ਟੈਪਟਾਂ ਜੀ, ਤੇ ਜਿਹੜੀਆਂ ਐਗਜ਼ਾਸਟ ਵਾਲੀਆਂ ਉਹ ਅਸੀਂ 12 ਤੇ ਰੱਖੀਆਂ। ਕਿਉਂਕਿ ਜਿਹੜੇ ਐਗਜ਼ਾਸਟ ਵਾਲੇ ਵਾਲ ਅਸੀਂ ਥੋੜ੍ਹੇ ਜਿਹੇ ਮਤਲਬ ਨਵੇਂ ਜਿਹੜੇ ਲਵਾਏ ਆ ਵਾਲ, ਉਹ ਕਈ ਵਾਰੀ ਆ ਮਤਲਬ ਆਪਦੀ ਪੋਜੀਸ਼ਨ ਥੋੜ੍ਹੀ ਜਿਹੀ ਗੱਡੀ ਚੱਲ ਕੇ ਆਪਦੀ ਪੋਜੀਸ਼ਨ ਤੇ ਆ ਜਾਂਦੇ ਆ ਵੀ ਜੇ ਕੋਈ ਇੱਕ ਅੱਧਾ ਦਾ 19-21 ਹੋਇਆ ਤਾਂ ਉਹ ਆਪਣੇ ਆਪ ਹੀ ਕਵਰ ਕਰ ਲਊਗੀ ਜੀ। ਅਸੀਂ ਰੱਖੀਆਂ 10 ਤੋਂ 12 ਇਹਦੀਆਂ ਟੈਪਟਾਂ, ਅਸੀਂ ਰੱਖੀਆਂ 10 ਤੋਂ 12 ਵੀ ਜਿਹੜੀਆਂ 10 ਆ ਉਹ ਇਨਟੈਕ ਦੀਆਂ ਤੇ ਜਿਹੜੀਆਂ ਐਗਜ਼ਾਸਟ ਦੀਆਂ ਉਹ 12। ਅਸੀਂ ਆਪਦੇ ਤਰੀਕੇ ਨਾਲ ਇਹ ਹਿਸਾਬ ਨਾਲ ਟੈਪਟਾਂ ਕਰਦੇ ਹਾਂ ਜੀ ਜੋ। ਤੇ ਹੁਣ ਅਸੀਂ ਇਹਦਾ ਰੱਖਾਂਗੇ ਟੈਪਟ ਕਵਰ ਤੇ ਫਿਰ ਅਸੀਂ ਇਹਨੂੰ ਕਰਾਂਗੇ ਸਟਾਰਟ। ਪਹਿਲਾਂ ਟੈਪਟ ਕਵਰ ਰੱਖਣ ਤੋਂ ਬਾਅਦ ਵਿੱਚ ਅਸੀਂ ਇਹਦੀ ਜਿਹੜੀ ਵਾਇਰਿੰਗ ਦੀ ਸੈਟਿੰਗ ਕਰਾਂਗੇ ਜੀ। ਓਕੇ ਰਿਪੋਰਟ, ਜਿਵੇਂ ਆਹ ਤਾਰਾਂ ਤੂਰਾਂ ਖਿਲ ਰਹੀਆਂ ਵੀਆਂ ਇਹਨੂੰ ਸਹੀ ਯਾਨੀ ਕਿ ਸਹੀ ਤਰੀਕੇ ਨਾਲ, ਕਿਉਂਕਿ ਜੇ ਤਾਰਾਂ ਮਾੜੀਆਂ ਮੋਟੀਆਂ 19-21 ਛਾਂਟ ਰਹਿ ਜਾਣ ਤਾਂ ਗੱਡੀ ਵੀ ਨਹੀਂ ਸਹੀ ਚੱਲਦੀ। ਕੋਈ ਸੈਂਸਰ ਦੀ ਪ੍ਰੋਬਲਮ ਆ ਗਈ ਜਾਂ ਦਿੱਕਤ ਦਿੰਦੀ ਹੈ ਜੀ, ਹੈ ਨਾ। ਉਹਦੇ ਨਾਲ ਮਤਲਬ ਇੰਜਨ ਭਲਾ ਤੁਹਾਡਾ ਲੱਖ ਸਹੀ ਹੋਵੇ ਪਰ ਜਦੋਂ ਵਾਇਰਿੰਗ 'ਚ ਕਮੀ ਰਹਿ ਜੇ ਤਾਂ ਕਸਟਮਰ ਨੇ ਤਾਂ ਇਹੀ ਕਹਿਣਾ ਵੀ ਕੰਮ ਤੁਹਾਡੇ ਤੋਂ ਕਰਾਇਆ ਤੇ ਕੰਮ ਤੁਹਾਡਾ ਸਹੀ ਨਹੀਂ ਹੋਇਆ। ਇਸੇ ਕਰਕੇ ਅਸੀਂ ਇਹਦੀ ਵਾਇਰਿੰਗ ਵੀ ਕਰਾਂਗੇ ਜੀ ਸੈੱਟ। ਤਾਂ ਚਲੋ ਹੁਣ ਅਸੀਂ ਕਰਦੇ ਹਾਂ। ਸਭ ਤੋਂ ਪਹਿਲਾਂ ਰੱਖਣ ਲੱਗੇ ਹਾਂ ਟੈਪਟ ਕਵਰ। ਲਓ ਜੀ, ਥੱਲੋਂ ਕਨੈਕਟਰ ਵਾਲਾ ਨਟ ਚੈੱਕ ਕਰਤੇ ਆ। ਚੈਂਬਰ ਵਾਲੀ ਜਿਹੜੀ ਆਪਣੀ ਆਇਲ ਪੰਪ ਵਾਲੀ ਜਾਲੀ ਆ ਉਹ ਕਰਕੇ ਸਾਫ਼ ਤੇ ਤਸੱਲੀ ਨਾਲ ਕਰਤਾ ਜੀ ਫਿੱਟ। ਤੇ ਹੁਣ ਅਸੀਂ ਲਾਵਾਂਗੇ ਚੈਂਬਰ। ਛੋੜੇ ਵੀਰ ਚੈਂਬਰ ਫੜਾਓ। ਲਓ ਜੀ, ਵਾਇਰਿੰਗ ਦੀ ਅਸੀਂ ਕਰਤੀ ਹੈ ਸੈਟਿੰਗ। ਓਕੇ ਰਿਪੋਰਟ, ਇੰਜਨ ਤਕਰੀਬਨ ਸਾਰਾ ਅਸੀਂ ਫਿੱਟ ਕਰਤਾ। ਕਿਉਂਕਿ ਵਾਇਰਿੰਗ ਦੀ ਸੈਟਿੰਗ ਤੁਸੀਂ ਦੇਖ ਸਕਦੇ ਹੋ ਪਹਿਲਾਂ ਤਾਰਾਂ ਕਿਵੇਂ ਸੀ ਤੇ ਅਸੀਂ ਚੰਗੀ ਤਰ੍ਹਾਂ ਚੜਾ ਕੇ ਪਾਈਪਾਂ ਚੰਗੀ ਤਰ੍ਹਾਂ ਮੜਤੀਆਂ ਜੀ। ਹੁਣ ਅਸੀਂ ਮਾਰਾਂਗੇ ਇਹਦੀ ਸੈਲਫ। ਲਓ ਜੀ, ਚੰਗੀ ਤਰ੍ਹਾਂ ਓਕੇ ਕਰਕੇ ਗੱਡੀ ਨੂੰ ਸਾਰੀ ਵਾਇਰਿੰਗ ਵੂਰਿੰਗ ਦੀ ਕਰਤੀ ਹੈ ਜੀ ਓਕੇ। ਫਿਟਿੰਗ ਇਹਦੀ ਟੇਪ ਟੂਪ ਕਰਤੀ ਹੈ ਤੇ ਇੰਜਨ ਹੋ ਗਿਆ ਕੰਪਲੀਟ। ਤੇ ਅਸੀਂ ਕਰਾਂਗੇ ਸਟਾਰਟ ਤੇ ਤੁਹਾਨੂੰ ਦਿਖਾਉਣੇ ਜੀ ਸਟਾਰਟਿੰਗ ਤੇ ਆਵਾਜ਼ ਮਾਰੋ ਜੀ ਸਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਸਲੋ ਚੱਲਾਂਗੇ। ਜੋ ਕਿ ਇੰਜਨ ਦਾ ਸਾਊਂਡ ਤੁਸੀਂ ਸੁਣ ਸਕਦੇ ਹੋ। ਬਿਲਕੁਲ ਸਮੂਥ ਹੈ ਗੱਡੀ ਜੀ। RPM ਦੇਖੀ ਕਿੰਨੇ ਦੇ ਆ। ਤਸੱਲੀ ਨਾਲ ਕਰਤਾ ਜੀ ਕੰਮ। ਬਿਲਕੁਲ ਗੱਡੀ ਹੋ ਗਈ ਓਕੇ ਦੇ ਤੇ RPM ਵੀ ਆਪਦੀ ਜਗ੍ਹਾ ਤੇ ਜਿੰਨੇ ਸਲੋ ਦੇ ਖੜਨੇ ਚਾਹੀਦੇ ਜੀ ਆ ਗਏ ਆ। ਵੇਖ ਸਕਦੇ ਹੋ ਤੁਸੀਂ ਇੰਜਨ ਦਾ ਸਾਊਂਡ। ਕੱਲੀ ਇੰਜੈਕਟਰਾਂ ਦੀ ਆਵਾਜ਼ ਹੀ ਸੁਣੂਗੀ।
ਲਓ ਜੀ 에ਅਰ ਫਿਲਟਰ ਅਸੈਂਬਲੀ ਨੂੰ ਕਸਣ ਲੱਗਿਆ, ਕਰਦੇ ਆ ਓਕੇ ਤੇ ਫਿਰ ਲੈਨੇ ਆ ਰਾਈਡ ਤੇ ਤੁਹਾਨੂੰ ਦਿਖਾਉਂਦੇ ਆ ਰਾਈਡ ਲੈ ਕੇ ਵੀ ਕਿਵੇਂ ਚੱਲਦੀ ਹੈ, ਕਿੱਦਾਂ ਦੀ ਬਣੀ ਆ ਪਿਕਅਪ। ਲਓ ਜੀ ਅਸੀਂ ਗੱਡੀ ਕਰ ਲਈ ਹੈ ਸਟਾਰਟ, ਤੁਸੀਂ ਦੇਖ ਰਹੇ ਹੋ, ਤੇ ਅਸੀਂ ਲੱਗੇ ਆ ਜੀ ਇਹਦੀ ਰਾਈਡ ਲੈਣ ਤੇ ਤੁਹਾਨੂੰ ਦਿਖਾਉਣੇ ਆ ਵੀ ਇਹਦੀ ਪਿਕਅਪ ਕਿਵੇਂ ਬਣੀ ਆ ਤੇ ਕਿਵੇਂ ਚੱਲਦੀ ਆ। ਫਿਰ ਅਸੀਂ ਹੁਣ ਕਿਹੜਾ ਇੱਕ ਵਾਰੀ ਰਾਈਡ ਲਵਾਂਗੇ ਪੈਟਰੋਲ ਤੇ, ਉਸ ਤੋਂ ਬਾਅਦ ਚ ਆਉਂਦੇ ਕਰਾਂਗੇ ਜੀ CNG ਤੇ। ਪਹਿਲਾਂ ਬਹੁਤ ਜ਼ਿਆਦਾ ਮਿਸਿੰਗ ਕਰਦੀ ਸੀ ਜੀ, ਜਿਹੜੇ 2 ਸਿਲੰਡਰ ਇਹਦੇ ਜਮਾ ਨਹੀਂ ਕੰਮ ਕਰਦੇ ਤੇ ਜਿਹੜੇ ਹੈੱਡ ਦੇ ਡਾਕਟਰ ਸੀਗੇ ਜੀ ਪਲੱਗਾਂ ਵਾਲੇ, ਉਹ ਸਲਿੱਪ ਕੀਤੇ ਹੋਏ ਸੀ, ਉਹਨਾਂ ਨੂੰ ਮਾਰ ਕੇ ਮੂਵ ਸੀ, ਕਿਉਂਕਿ ਕਸਟਮਰ ਦਾ ਵੀ ਫਾਇਦਾ ਹੋ ਗਿਆ। ਹੈੱਡ ਆਪਾਂ ਨੂੰ ਚੇਂਜ ਕਰਨ ਦੀ ਲੋੜ, ਨਾ ਕੋਈ ਡਾਕਟਰ ਲਵਾਉਣ ਦੀ ਲੋੜ ਪਈ ਆ, ਮਤਲਬ ਮੂਸ ਨਾਲ ਕਰਕੇ ਉਹਨਾਂ ਦੀ ਸਫਾਈ ਜਿਹੜੇ ਪਲੱਗ ਆ ਕਰਕੇ ਰੈਲੇ ਜੀ ਉਹ ਸਹੀ ਕਰਦੇ ਆ ਤੇ ਗੱਡੀ ਦੀ ਪਿਕਅਪ ਬਿਲਕੁਲ ਓਕੇ ਹੋ ਗਈ ਹੈ ਜੀ। ਜਿਹੜੇ ਹੈੱਡ ਦੇ ਵਾਲ ਸੀਗੇ ਇਹਦੇ, ਉਹ ਵਾਲ ਜੇ CNG ਤੇ ਚੱਲੀ ਸੀ ਉਹਦੇ ਕਰਕੇ ਜਿਹੜੇ ਵਾਲ ਆ ਇਹਦੇ ਉਹ ਸੜ ਗਏ ਸੀਗੇ ਤੇ ਉਹਦੀਆਂ ਸੀਟਾਂ ਲੀਕ ਹੋ ਗਈਆਂ ਸੀਗੀਆਂ। ਹੁਣ ਬਹੁਤ ਵਧੀਆ ਜੀ, ਆ ਤੁਸੀਂ ਦੇਖ ਰਹੇ ਹੋ ਵੀ 80 ਤੇ ਜਾਂਦੀ ਹੈ ਗੱਡੀ, ਕੁਝ ਹੀ ਸਕਿੰਟਾਂ ਵਿੱਚ 80 ਤੇ ਚੜ ਗਈ ਆ ਤੇ ਮਤਲਬ ਪਿਕਅਪ ਬਹੁਤ ਵਧੀਆ, ਚਲਾਈ ਵੀ ਠੀਕ ਆ ਗੱਡੀ ਦੀ ਵਧੀਆ ਜੀ। ਕਿਉਂਕਿ ਜਿੱਥੇ ਜੀ ਕਸਟਮਰ ਦਾ ਸਾਰਨਾ ਹੁੰਦਾ ਅਸੀਂ ਉੱਥੇ ਉਹਦਾ ਸਾਰਦੇ ਆ, ਕਿਉਂਕਿ ਅਗਲੇ ਦਾ ਰੋਜ਼ਗਾਰ ਆ, ਕਮਾਈ ਦਾ ਸਾਧਨ ਆ ਉਹਦਾ। ਗੱਡੀ ਇਹਦੀ ਉੱਪਰ 'ਚ ਚੱਲਦੀ ਹੈ ਜੀ, ਟੈਕਸੀ ਆ, ਤਾਂ ਕਰਕੇ ਉਹ ਫਿਰ ਅਗਲਾ ਕਹਿੰਦਾ ਯਾਰ ਖਰਚਾ ਘੱਟ ਹੋਵੇ ਤੇ ਕੰਮ ਵਧੀਆ ਹੋਵੇ ਜੀ। ਘੱਟ ਖਰਚੇ 'ਚ ਕੰਮ ਵਧੀਆ ਕਰਤਾ ਜੀ। ਹੁਣ ਨਹੀਂ ਉਹਦੇ ਕੋਲ ਮਰਜ਼ੀ ਤੇ ਵਧੀਆ ਚੱਲੂਗੀ ਜੀ। ਹੁਣ ਤੁਹਾਨੂੰ ਅਸੀਂ CNG ਦੇ ਦੱਸਦੇ ਹਾਂ ਵੀ CNG ਤੇ ਦੀ ਪਿਕਅਪ ਕਿਵੇਂ ਬਣੀ ਹੈ ਜੀ ਤੋਰ ਕੇ। ਹੁਣ ਅਸੀਂ ਇਹਨੂੰ ਕਰਾਂਗੇ CNG ਤੇ ਜੀ, ਪੈਟਰੋਲ ਤੇ ਆ ਜੀ। ਹੁਣ ਅਸੀਂ ਇਹਨੂੰ ਕਰਾਂਗੇ CNG ਤੇ। ਲਓ ਜੀ ਹੁਣ ਇਹ CNG ਤੇ ਹੋ ਗਈ ਆ, CNG ਤੇ ਦੀ ਲਵਾਂਗੇ ਜੀ ਰਾਈਡ। CNG ਤੇ ਵੀ ਵਧੀਆ, ਪੈਟਰੋਲ ਨੂੰ ਹੀ CNG ਤੇ ਚੱਲਦੀ ਹੈ ਜੀ, ਕੋਈ ਪ੍ਰੋਬਲਮ ਨਹੀਂ ਗੀ, ਵਧੀਆ ਪਿਕਅਪ ਆ, ਮਤਲਬ ਦੋਵਾਂ ਚੀਜ਼ਾਂ ਤੇ ਬਿਲਕੁਲ ਓਕੇ ਚੱਲਦੀ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਪਿਕਅਪ ਬਹੁਤ ਵਧੀਆ ਜੀ। CNG ਤੇ ਵੀ ਇਹ ਪੈਟਰੋਲ ਨੂੰ ਹੀ ਉੱਡਦੀ ਹੈ। 2 ਮਿੰਟਾਂ 80 ਦੇ 2 ਸਕਿੰਟਾਂ ਦੇ ਵਿੱਚ 80 ਤੇ ਹੋ ਚੁੱਕੀ ਆ। ਮਤਲਬ ਵਧੀਆ ਪਿਕਅਪ ਆ ਜੀ, ਬਹੁਤ ਵਧੀਆ ਪਿਕਅਪ ਆ ਤੇ ਵਧੀਆ ਚੱਲੂਗੀ। ਹੁਣ ਨਹੀਂ ਇਹ ਪ੍ਰਵਾਹ ਮੰਨਦੀ, ਨਾ ਹੀ ਕੋਈ ਮਗਲੈਰ ਘਟਾਵੇ। ਇੰਜਨ ਦਾ ਸਾਊਂਡ ਵੀ ਤੁਹਾਨੂੰ ਦਿਖਾਉਣੇ ਆ ਜੀ ਇੱਥੇ ਰੋਕ ਕੇ ਵੀ ਇੰਜਨ ਦਾ ਸਾਊਂਡ ਕਿਵੇਂ ਆ। ਇਹਦਾ ਕਿਰਾਇਆ ਵਿਚਾਰੇ ਦਾ ਖਰਚਾ ਘੱਟ ਤੇ ਵਧੀਆ ਕੀਤਾ ਕੰਮ। ਹਾਂਜੀ ਤੁਸੀਂ ਇੰਜਨ ਦਾ ਸਾਊਂਡ ਦੇਖ ਸਕਦੇ ਹੋ, ਬਿਲਕੁਲ ਪਤਾ ਨਹੀਂ ਲੱਗਦਾ ਵੀ ਸਟਾਰਟ ਆ ਜਾਂ ਬੰਦ ਆ। ਆ ਦੇਖ ਸਕਦੇ ਹੋ ਜੀ ਤੁਸੀਂ, ਬਿਲਕੁਲ ਕੋਈ ਨੌਕਿੰਗ ਨਹੀਂ, ਪੂਰਾ ਸਮੂਥ ਹੈ ਜੀ। CNG ਤੇ ਹੁਣ ਖੜੀ ਗੱਡੀ ਸਟਾਰਟ ਆ। ਪੈਟਰੋਲ ਤੇ ਤੁਹਾਨੂੰ ਪਹਿਲਾਂ ਦਿਖਾਤੀ ਸੀ ਜਦੋਂ ਸਲਫ ਮਾਰੀ ਹੈ ਜੀ। ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਧੰਨਵਾਦ, ਥੈਂਕ ਯੂ।